बिस्मिल्लाहिर्रहमानिर्रहीम। बोलते बकरे के साथ मैं हूं अली शाही और मेरे को होस्ट शाहिद सिपला साहब। आज हम मौजूद हैं सगिया मंडी में, जहां पर आपको यहां के मसाइल के हवाले से भी आगाह करेंगे, यहां पे बकरों की भेड़ों की ख़रीदारी के हवाले से भी लोगों से भी बातचीत करेंगे, व्यापारियों के मसाइल के हवाले से भी बात करेंगे। और एक सबसे अहम जो मसला है कि शाहिद सिपला साहब ने यहाँ पर बकरा ख़रीदना है। कल हमने पूरी जो कच्छा मंडी है घूमी है, लेकिन सिपला साहब का मसला हल नहीं हुआ। आज मैं इस कोशिश में हूँ कि ये मसला हल जरूर करूँ। सिपला साहब बताइए आपका बजट क्या है, ताकि लोगों को याद हो। कल शाहिद साहब, कल जो मेरा बजट था ना, वो तो आपको पता है कि मेरा 15,200 था। मेरे हिसाब से तो लकड़ का बकरा बना लो, नहीं ताकि कई सारियाँ थोड़ी कुर्बानियाँ हो जाए। नहीं नहीं, आज वो बजट बढ़ा रहा हूँ। उस पर कितना जा रहे हैं आज? मैं 15,500 रुपया कर रहा। कल तो 200 किया था आपने? हाँ, नहीं आज 500 कर दिया। आज 500। आपको लगता है कि यहाँ पे कोई व्यापारी जो है वो आपकी बात सुनेगा? नहीं, आपने सुनवानी है, मैंने थोड़ी करना है। मैं तो कल कोशिश करता रहा, वो तो कोई आपका बकरे में भी हिस्सा डालने के लिए तैयार नहीं था। बैठा तो बड़ी अगली बात है। चले आज फिर आए ना, मुझे देख देते। आए मंडी देखते हैं, फिर वहाँ पे लोगों से बात करते हैं और सिपला साहब का भी मसला हल करते हैं। हम इस वक्त आ चुके हैं मंडी के अंदर, सगिया मंडी में। इस तरह रश नहीं है जिस तरह शाम के औकात में होता है, लेकिन यहाँ पे कुछ ग्राहक फिर रहे हैं, उनसे बात करते हैं और उनसे पूछते हैं कि क्या खरीदारी करने हैं। भाई अस्सलाम वालेकुम। वालेकुम सलाम, कैसे हैं आप? ठीक हैं? कहाँ से आए हैं? हम लाहौर से। तो कितनी देर होगी आपको यहाँ आए हुए? हमें कोई 1 घंटा हो गया तक। तो कोई पसंद आया जानवर? वही देख रहे हैं अभी। पसंद आया, मगर रेट रेट बहुत ज़्यादा, बहुत रेट है। कितना? बहुत। आपने तो बड़ी ज़ोर से बहुत कहा जी। आपने बजट क्या रखा हुआ है? बजट क्या रखा है आपने? देखें, बजट ये कि एक नॉर्मल जो जानवर होता है, मुझे 60-70 हज़ार का एक होना चाहिए। कितने जानवर? 70,000 का होना चाहिए। कितने लेने? होना चाहिए। कितने लेने आपने? ठीक है, हमने तो 4 लेने हैं यहाँ पे। 4 लेने? तो अभी तक एक भी नहीं खरीदा। बात नहीं पा रही, वो मांग रहे हैं 1.5 लाख 2 लाख 1.5 लाख 2 लाख। जिस तरह तुम सौदा कर रहे हो, दो मेरा क्या होगा? सौदा बढ़ना है। कोई बात नहीं, नहीं अल्लाह खैर करे। आप क्या मुराद ले रहे हैं? हम देखिए ना, हम मनावर वाली साइड से आए हैं, वहाँ पे नॉर्मल रेट है, यहाँ पे दरा चल रहा है। तू ले लेना से रेट बंद कर, तो अच्छी इतने आए ना, उतने जाके ले लेंगे। शेखपुरा साहब लगता है साडा केड़ा मसला है? शेखपुरा के लोग भी इधर आंदे ने, लाहौर के लोग भी आंदे ने। लाहौर के इधर आ रहे ना, मेन तो दी रेट इतने ज्यादा है हाले फिलहाल। छोटे जानवर का ज्यादा रेट है या बड़े का? ये जो बकरों का है ना, जो इन्हीं का मैं देख रहा हूँ, बड़े तो पिछले साल की निस्बत कितना फर्क नजर आ रहा है? डबल है पिछले साल से, निस्बत डबल है अभी इस मंडी में। डबल रेट है? हम लोग पहले भी मैं मनावा की बात करूंगा, मनावा से जो लास्ट टाइम लिए थे ना हमने, हमने लिए थे 1 लाख में 2 ले लिए थे आराम से, अभी तो 2 लाख में 2 नहीं मिले। और वो कहते हैं महंगाई हो गई है, इनका खुराक जो बड़ी महंगी हो गई है, खर्चा बड़ा आ रहा है इस पर। तो आप भी थोड़ा सा, आपकी नज़र में क्या है, क्या हालात हैं? हालात तेज़ी है, मंडी के तेज़ी है। भाई दी तो बहुत ही, भाई दी तो बहुत ही नहीं खत्म हो रही, चले आए नहीं रही बहुत। कस्टमर है नहीं और रेट ये खुल के मांग रहे। लेकिन इसमें एक और चीज़ मैंने देखी है कि शाम के औकात में आएंगे तो फिर इससे भी ज़्यादा तेज़ होती है, इससे भी तेज़ होती है। दिन में जब आते हैं तो फिर इनके पास कस्टमर बहुत थोड़ा होता है, तो फिर आपका रेट बन जाता है। अभी तक कस्टमर आया नहीं, अभी तक आप देख रहे हैं बड़े, लेकिन फिर भी जो है रेट समझ नहीं आ रही, अभी फिर रहे हैं अभी और सिपला साहब देखते हैं। आओ आगे चलिए। बहुत शुक्रिया जी, बहुत शुक्रिया, बहुत आगे चलिए। इन्हों तो रेट नहीं बन रहा, ਤੁਹਾਡੇ ਰੇਟ ਦਾ ਕੁਝ ਕਰੀਏ। ਤੁਸੀਂ ਵੇਖਿਆ ਕਿ ਗਾਹਕ ਜਿਹੜਾ ਉਹ ਤਾਂ ਵੈਸੇ ਹੀ ਇੱਕ ਪਾਸੇ ਉਹਦਾ ਇਹੀ ਹਰ ਵੇਲੇ ਦੁੱਖ ਵੀ ਹੈ, ਅਤੇ ਉਹ ਜਿਹਦਾ ਵੀ ਗੱਲ ਕੀਤੀ ਇਹੀ ਕਹਿ ਰਿਹਾ ਕਿ ਰੇਟ ਬੜਾ ਜ਼ਿਆਦਾ ਹੈ। ਇੱਥੇ ਤੁਸੀਂ ਵੇਖੋ ਵਪਾਰੀ ਵੀ ਰੋ ਰਹੇ ਨੇ, ਉਹਨਾਂ ਦੇ ਬੜੇ ਮਸਾਇਲ ਨੇ। ਵਜ੍ਹਾ ਕੋਈ ਨਹੀਂ ਕਹਿੰਦੇ ਸਰ, ਮਸਾਇਲੇ ਇਹ ਕਿ ਰਾਤ ਨੂੰ ਲੇਟ ਹੋ ਤੇ ਜਿਸ ਵਕਤ ਵਪਾਰੀ ਆਉਂਦੇ ਸਾਡੇ ਕੋਲ ਲੇਟ ਕਾਹਦੇ ਆਉਂਦੇ, ਅਸੀਂ ਬੰਦ ਬੈਠੇ ਰਹਿੰਦੇ ਹਾਂ, ਮਾਲ ਵੇਖ ਕੇ ਪਿੱਛੇ ਵਾਪਸ ਲੈ ਜਾਂਦੇ। ਲਾਈਟ ਕਿਤਨੇ ਦਿਨਾਂ ਤੋਂ ਨਹੀਂ? ਲਾਈਟ ਰਾਤ ਅਸੀਂ ਤੇ ਕੱਲ ਪਰ ਰਾਤ ਸਰ ਮੈਂ ਲੇਟ ਆਉਂਦੀ ਹੈ, ਜਿਹੜੀ ਤੰਬੂ ਦੇ ਅੰਦਰ ਲੇਟ ਲੱਗਦੀ ਜੇ ਮਾਲ ਕੋ ਵੇਖਣ ਵਪਾਰੀ ਆਉਂਦੇ ਉਹਨੇ ਲੇਟ ਕੋਈ ਨਹੀਂ ਸਾਡੇ ਕੋਲ। ਵਪਾਰੀ ਆਉਂਦੇ ਨੇ, ਗਾਹਕ ਆਉਂਦੇ ਨੇ ਵੇਖਣ, ਗਾਹਕ ਵੇਖਣ ਜਿਹੜਾ ਆਉਂਦੇ। ਸਿਪਰਾ ਸਾਹਿਬ, ਇੱਕ ਹੋਰ ਤੁਸੀਂ ਚੀਜ਼ ਵੇਖੀ ਹੈ ਕਿ ਲੋਕ ਇੱਥੋਂ ਆਪਣੀ ਖੁਰਲੀ ਚੁੱਕ ਕੇ ਲੈ ਕੇ ਜਾ ਰਹੇ ਸਨ ਜਾਨਵਰ ਜਿਹੜੇ ਨੇ, ਉਹ ਕਹਿ ਰਹੇ ਸਨ ਜੀ ਅਸੀਂ ਵਾਪਸ ਜਾ ਰਹੇ ਹਾਂ, ਬਿਜਲੀ ਕੋਈ ਨਹੀਂ ਇੱਥੇ, ਤੇ ਇੰਤਜ਼ਾਮੀਆਂ ਤਾਂ ਕਹਿ ਰਹੀ ਅਸੀਂ ਬੜੇ ਅੱਛੇ ਇੰਤਜ਼ਾਮ ਕੀਤੇ ਨੇ। ਇੰਤਜ਼ਾਮ ਦੇਖੋ, ਪਾਣੀ ਮਿਲ ਰਿਹਾ ਹੈ? ਪਾਣੀ ਮਿਲ ਰਿਹਾ, ਪਾਣੀ ਮਿਲ ਰਿਹਾ ਹੈ, ਬਿਜਲੀ। ਡਾਕਟਰ ਹੈ ਇੱਥੇ? ਡੰਗਰ ਡਾਕਟਰ? ਡਾਕਟਰ ਸਾਹਿਬ ਬੈਠੇ ਨੇ, ਬਾਹਰ ਬੈਠੇ ਨੇ, ਅੰਦਰ ਸਕੂ ਨਹੀਂ ਆਇਆ। ਚੈੱਕ ਕਰਨ ਨਹੀਂ ਆਇਆ? ਤੁਹਾਨੂੰ ਕੋਈ ਜ਼ਰੂਰਤ ਪਈ ਤੇ? ਨਹੀਂ, ਇੱਥੇ ਕੋਈ ਪੁੱਛਣ ਕੋਈ ਨਹੀਂ, ਪੁੱਛਣ ਕੋਈ ਨਹੀਂ ਆਇਆ। ਬਿਜਲੀ ਕਿਸੇ ਨੇ ਸ਼ਿਕਾਇਤ ਕੀਤੀ ਹੈ ਬਿਜਲੀ ਦੀ? ਸ਼ਿਕਾਇਤ ਸਾਹਿਬ ਬਿਜਲੀ ਤੇ ਕੀਤੀ, ਉਹ ਬੰਦਾ ਆਇਆ ਹੋਇਆ ਤੁਸੀਂ 150 ਦੇ ਰਹੇ ਹੋ, ਤੁਹਾਡੀ ਬਿਜਲੀ ਚਾਲੂ ਸੀ ਵੈਸੀ। 150? ਜੀ ਹਾਂ। ਉਹ ਮੈਂ ਸ਼ਿਪਰਾ ਪੈਸੇ ਮੰਗ ਦੇਣਾ, ਚਾਲੂ ਕਰਾਉਣੇ, ਕੁਝ ਨਾ ਕੁਝ ਦੇਣਾ ਪਉਂਦਾ, ਇਹ ਵੀ ਨਹੀਂ ਚੱਲਦੀ।
ਕਿਉਂ ਇਹ ਸਰ ਉਹਦੇ ਵਿੱਚ ਜਿਹੜੇ ਹੋਲਡਰ ਨਹੀਂ ਨਾ ਜਿਹੜੇ ਛੋਟੇ ਛੋਟੇ ਹਾਂਜੀ ਉਹਨਾਂ ਦੇ ਪੈਸੇ ਤੁਸੀਂ ਖੁਦ ਦਿਓ ਬੱਲਬ ਦੇ ਪੈਸੇ ਦਿਓ ਹੁਣ ਸਰਾਤ ਬੱਲਬ ਆਪਣੇ ਗਿਣ ਕੇ ਲਈ ਖੜੇ ਤੇ ਬਿਜਲੀ ਕੋਈ ਨਹੀਂ ਬਿਜਲੀ ਕੋਈ ਨਹੀਂ ਫਿਰ ਬੱਲਬ ਕਿਉਂ ਟੰਗਿਆ ਬਸ ਉਹਨੇ ਤਾਂ ਕਿਹਾ ਵੇ ਸੀ ਹੁਣ ਬਿਜਲੀ ਜਿਹੜਾ ਸਰਕਾਰ ਦੇ ਵਿੱਚ ਖੋਲੀ ਵੇ ਸੁ ਆਪਣੇ ਸੁਪਰਾ ਸਾਹਿਬ ਉਮੀਦ ਤੇ ਦੁਨੀਆ ਕਾਇਮ ਹੈ ਸਰਕਾਰੀ ਖੜੇ ਹੈ ਉਮੀਦ ਤੇ ਦੁਨੀਆ ਕਾਇਮ ਹੈ ਤਾਂ 1400 ਰੁਪਏ ਮਣ ਜੰਤਰ ਮਿਲਦੇ ਸਾਰੇ ਮਸਾਇਲ ਤੇ ਰੇਟ ਵੀ ਤੁਸੀਂ ਬੜਾ ਉੱਚਾ ਰੱਖਿਆ ਨਾ ਇਹ ਮਿਲਦਾ ਵੀ ਕੋਈ ਨਹੀਂ ਪਿਆ ਸਾ ਕੁਝ ਇਹ ਕਿੰਨੇ ਦਾ ਬੱਕਰਾ ਜਿਹੜਾ ਤੁਸੀਂ ਇਹ ਚਿੱਟਾ ਖੜਾ एक दूजे का मुंह पे दियो कोई रेट है कि नहीं है सारे यहां नहीं 80 70 ਦਾ ਉਹ ਵਾਲਾ 70 ਤੁਸੀਂ ਕਿੰਨੇ ਲਗਾਇਆ ਉਹ 70 ਤੁਸੀਂ ਵੇਖੋ ਨਾ ਇਹਦੀਆਂ ਪਸਲੀਆਂ ਬਿਲਕੁਲ ਨਿਕਲੀਆਂ ਨੇ ਤੇ ਇਹਦਾ ਤੇ ਵਜ਼ਨ ਮੈਕਸਿਮਮ ਜਿਹੜਾ ਹੋਣਾ ਕੋਈ 30-35 ਕਿਲੋ ਹੋਣਾ ਤੇ ਤੁਸੀਂ ਰੇਟ ਵੇਖੋ ਕੁਰਬਾਨੀ ਦਾ ਜਾਨਵਰ ਹੈ ਨਾ ਤੇ ਕੁਰਬਾਨੀ ਦਾ ਜਾਨਵਰ ਸੋਹਣਾ ਹੋਣਾ ਚਾਹੀਦਾ ਨਾ ਸੋਹਣਾ ਹੋਣਾ ਜੋ ਕੋਈ ਉਹ ਵੇਖੋ ਸੋਹਣਾ ਦੇ ਸੋਹਣੇ ਖੜ ਸਾਰੇ ਸੋਹਣੇ ਜਾਨਵਰ ਖੜੇ ਇਹ ਤਾਂ ਜਿਉ ਜੇ ਬੱਤੀ ਪੁੱਜੀ ਰਵੇ ਚੰਗਾ ਠੀਕ ਹੈ ਠੀਕ ਹੈ ਬਿਲਕੁਲ ਸਹੀ ਹੈ ਕੋਈ ਗਾਹਕ ਜਿਹੜਾ ਉਹਨੂੰ ਕਾਬੂ ਕਰ ਲਓਗੇ ਕਿਹਾ ਹੋਣਾ ਤੁਸੀਂ ਸਰ ਆਈ ਸਭ ਤੂੰ ਆ ਬਈ ਆਈ ਸਭ ਕਿੱਥੋਂ ਆਏ ਜੇ ਤੌਂ ਸਾ ਸ਼ਰੀਫ ਸਰ ਉਹ ਤੌਂ ਸਾ ਸ਼ਰੀਫ ਜੀ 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 ਕੀ ਮਸਲੇ ਆ ਰਹੇ ਨੇ ਇੱਥੇ ਇਹ ਮਸਲਾ ਸਰ ਬਾਕੀ ਤਾਂ ਠੀਕ ਹੈ ਸਿਰਫ ਬਿਜਲੀ ਦਾ ਮਸਲਾ ਹੈ ਤੁਹਾਡੇ ਹੱਥ ਦਾ ਮਸਲਾ ਵੀ ਹੈ ਫਿਰ ਵੀ ਨਹੀਂ ਮਸਲੇ ਹੱਲ ਹੋ ਰਹੇ ਤੇ ਵਾਸ਼ਰੂਮ ਦਾ ਮਸਲਾ ਵੀ ਹੈ ਤਾਂ ਨਮਾਜ਼ ਦੀ ਕੋਈ ਮਸਜਿਦ ਕੋਈ ਉਹ ਮਸਲਾ ਵੀ ਇੰਤਜ਼ਾਮ ਵਾਸ਼ਰੂਮ ਦਾ ਸਿਰੋ ਇੱਕ ਹੋਏ ਨਾ ਤੇ ਪਾਣੀ ਕਿੱਥੋਂ ਭਰ ਰਹੇ ਹੋ ਪਾਣੀ ਸਰ ਉਹ ਸਾਹਮਣੇ ਆਏ ਉਹ ਉੱਥੇ ਬੰਦਰ ਬੜੀ ਕਰਦੇ ਨੇ ਬੰਦਰ ਤੋਂ ਪੀਂਦੇ ਆ ਪਾਣੀ वहां से जाता है नहीं आती है वासा की गाड़ी भी आती है यहाँ लेकिन तो उनमें पानी गर्म होता है बिजली के लिए बात किया किसी से जी जी बिजली से बात किया है तो कल हमें दे दिया था सिर्फ आधे घंटे के लिए ये बल्ब कितने पैसे लिए थे नहीं नहीं पैसे नहीं लिए थे सिर्फ आधे घंटे के लिए दिया है क्योंकि कोई अफसर वगैरह या किसी का आना जाना होता है कोई तो उसके लिए इंतजामिया तो आधे नाल मजाक कर रही है मेरे ख्याल इंतजामिया साहब वो ही हो रहा है जिस तरह तुम कल मैंने बाहर की जो मैन लाइट है वो तो जल रही होती है सारी रात जो अंदर ये लगी हुई है ना तारे सर ये बंद कर देते हैं साई साहब मैं गल कर रहा हूँ साई साहब मैंने कल एक गानी लैके दे रहे सन कि ले लो 1000 रुपया दी तो बकरा पवा लेना साढ़े नाल उन्होंने यही किया है बल्ब टंगा दिते ने बिजली कोई अफसर आएगा दस दिन ये लाइट जल रही है ना ये साई साहब ये बड़ा इंपॉर्टेंट मसला है वो कहते हैं कि गाहक जब रात में आएगा लाइट ही नहीं है तो फिर किस तरह का क्या है बाहर की लाइटें होती हैं जो बाहर जा रही है लेकिन अंदर नहीं होती है ये इंतजाम हम घर से तो नहीं लाए कोई बैटरी होती या कोई चीज ऐसी होती तो वो तो दूजी मंडी जा रहे दफ्तर लगो टेंट लगा जो इंतजामिया बैठी क्यों बैठी भी तो कुछ कमाना बकरा लेना नहीं पाया कोई गल नहीं है मंडी दे भी सारे को 800 रुपया फी बकरे दा मंगदे पैन कौन मंगदा इत्थों दे फिरदे पैन लोग सानू कहरे पते जेरे पुलिस नु तो सारे दा वत गुम हो वेंदन जे अगे पिछो वत हाजिर हो वेंदन ते बिजली बिल्कुल ही था कोई नहीं पानी हिका मोटर लगी हुई सारा दिवार बारी
ਪੀਵਣ ਦੇ ਪਾਣੀ ਦੇ ਵੀ ਨਹੀਂ ਲੰਗਦੇ ਬਾਸਾ ਕੀ ਗੜ ਜਾਂਦੀ ਹੈ ਸਰ ਉਹ ਗਰਮ ਹੁੰਦੀ ਹੈ ਸਾਈ ਸਾਹਿਬ ਮਾਫੀਆ ਮਾਫੀਆ ਦਾ ਲਾਭ ਦੇਣਾ ਚਾਹੀਦਾ ਪੈਸੇ ਮੰਗਦੇ ਨੇ ਪੈਸੇ ਤੇ ਉਹਨੇ ਬੰਦੇ ਮੈਂ ਉਹਨੇ ਕੋ ਕਮੇਟੀ ਵਾਲੇ ਕੋ ਮਿਲਾਇਆ ਹੁਣ ਮੈਂ ਇਹਨੇ ਅਫਸਰ ਇੰਚਾਰਜ ਨਾਲ ਉਹਨੇ ਫੋਨ ਤੇ ਗੱਲ ਵੀ ਕਰਵਾਈ ਹੋਈ ਹੈ ਅੱਛਾ ਤੋ ਕੀ ਹੁੰਦਾ ਉਹ ਕੀ ਆ ਤੈਨੂੰ ਸਾਡੇ ਨੂੰ ਜ਼ਬਰਦਸਤੀ ਧੜੋ ਕੇ ਸਾਨੂੰ ਧਮਕੀ ਦੇ ਦਿੰਦੇ ਜਿਹੜੇ ਅਮਲਾ ਆਉਂਦੇ ਉਹ ਗੁੰਮ ਹੋ ਜਾਂਦੇ ਸਿਪਰਾ ਸਾਹਿਬ ਅੱਜ ਵਾਲਾ ਪ੍ਰੋਗਰਾਮ ਤੇ ਸਾਡਾ ਸ਼ਿਕਾਇਤਾਂ ਚ ਲੱਗਦਾ ਨਿਕਲ ਜਾਣਾ ਤੇ ਚਲੋ ਅੱਗੇ ਵੀ ਚਲੀ ਅੱਗੇ ਗੱਲ ਕਰੀਏ ਬੱਕਰਾ ਵੀ ਲੈ ਦੇਣਾ ਅੱਗੇ ਬੱਕਰਾ ਵੀ ਤੁਹਾਨੂੰ ਲੈ ਕੇ ਦੇਣਾ ਪ੍ਰੋਡਿਊਸਰ ਨੂੰ ਵਿਹੜਾ ਵੀ ਲੈ ਕੇ ਦੇਣਾ ਆਓ ਜੀ ਉਹਦਾ ਵੀ ਕੋਈ ਸੌਦਾ ਕਰੀਏ ਸਿਪਰਾ ਸਾਹਿਬ ਜੀ ਸਾਈ ਸਾਹਿਬ ਮੰਡੀ ਤੇ ਅਸੀਂ ਵੇਖ ਰਹੇ ਹਾਂ ਸ਼ਿਕਾਇਤਾਂ ਵੀ ਬਹੁਤ ਜ਼ਿਆਦਾ ਨੇ ਇਸ ਮੰਡੀ ਚ ਪਹਿਲੇ ਦੋ ਮੰਡੀਆਂ ਅਸੀਂ ਕੀਤੀਆਂ ਸਨ ਉਹਨੇ ਜਿਸ ਤਰ੍ਹਾਂ ਦੀ ਸ਼ਿਕਾਇਤਾਂ ਨਹੀਂ ਸਨ ਨਹੀਂ ਆਈਆਂ ਬਿਲਕੁਲ ਸਹੀ ਲੇਕਿਨ ਇਹ ਚ ਇੱਕ ਚੀਜ਼ ਤੁਸੀਂ ਵੇਖੀ ਹਾਂਜੀ इतने महंगे रेट है मतलब ये आपने पहले क्या कहा नहीं ਤੁਸੀਂ ਤਾਂ ਕਹਿ ਰਹੇ ਸੋ ਕਿ ਅਸੀਂ ਵਿਹੜਾ ਲੈਣ ਆਏ ਆ ਜਿੰਨੀ ਟੀਮ ਆਈ ਹੈ ਲੱਗਦਾ ਖੋਣ ਆਏ ਅਸੀਂ ਕੋ ਵੀ ਲਵਾਂਗੇ ਕਰਦੇ ਆ ਲਗੇ ਨਹੀਂ ਕੀ ਕਹਿ ਰਹੇ ਸੀ ਜਿਸ ਤਰ੍ਹਾਂ ਅਸੀਂ ਆਏ ਅਸੀਂ ਗੱਲ ਉੱਤੋਂ ਹੀ ਸ਼ੁਰੂ ਹੋਣੀ ਹੈ ਉਹ ਰੇਟ ਅੰਜ ਲੱਗ ਨਹੀਂ ਰੇਟ ਦੇ ਬਾਅਦ ਕਰਾਂਗੇ ਪਹਿਲੇ ਉਹ ਦੱਸੋ ਕੀ ਕਿਹਾ ਮੈਨੂੰ ਆਓ ਜੀ ਰੇਟ ਲਓ ਆਓ ਜੀ ਆਓ ਨਹੀਂ ਇਹ ਗੱਲ ਨਹੀਂ ਪੂਰੀ ਗੱਲ ਦੱਸੋ ਸਾਨੂੰ ਕੋਈ ਫਾਇਦਾ ਹੋਇਆ ਸੀ ਕੋਈ ਸਿਟੀ 42 ਦਾ ਫਾਇਦਾ ਹੈ ਗੱਲ ਹੋਏਗਾ ਇਨਸ਼ਾਅੱਲਾ ਉਹਨਾਂ ਨੇ ਮੰਗੇ ਨੇ 3 ਦੀ ਅਸੀਂ ਉਹਨਾਂ ਨੂੰ 2 ਲੱਖ ਲਾ ਦਿੱਤਾ ਆਈ ਥਿੰਕ ਉਹ ਕਾਫੀ ਮਤਲਬ ਕਿ ਮੁਨਾਸਬ ਅਸੀਂ ਰੇਟ ਲਾ ਦਿੱਤਾ ਤੇ ਇਹਨਾਂ ਨੂੰ ਦੇਣਾ ਚਾਹੀਦਾ ਵੇ ਤੇ ਕਿੰਨੇ ਜਾਨਵਰ ਲੈਣੇ ਜੇ ਅਸੀਂ ਕੱਲ 4 ਬੱਕਰੇ ਲੈ ਲਏ ਤੇ ਇੱਕ ਬੱਚਾ ਤੇ ਇੱਕ ਦੁੰਬਾ ਲੈਣਾ ਇੱਕ ਬੱਚਾ ਤੇ ਅੱਛਾ ਤੁਸੀਂ ਕਿੰਨੀ ਦੇਰ ਹੋ ਗਈ ਫਿਰਦੇ ਇੱਥੇ ਸਾਨੂੰ 2 ਘੰਟੇ ਹੋ ਗਏ ਨੇ ਆਲਮੋਸਟ आखरी बच्चा रह गया जो आए ਉਹ ਮਾਸ਼ਾਅੱਲਾ ਰੇਟ ਹੀ ਇਹਨੇ ਮੰਗ ਰਹੇ ਨੇ ਕਿ ਜਿਹੜਾ ਮਾਸ਼ਾਅੱਲਾ ਬੱਚੇ ਨਹੀਂ ਤੁਸੀਂ ਕਿੰਨੇ ਤੱਕ ਲੈਣਾ ਆਪਣੇ ਨਾਲ ਬਜ਼ੁਰਗੋ ਕੀ ਹਾਲਾਤ ਨੇ ਪੂਰਾ ਡੱਬਰ ਹੀ ਲਾਇਆ ਹੋਗਾ ਅਰੇ ਮਾਸ਼ਾਅੱਲਾ ਜੀ ਨਾਲ ਵੀ ਬੱਚਿਆਂ ਦੇ ਨਾਲ ਰੌਣਾ ਕੀ ਬੱਚਿਆਂ ਦੇ ਨਾਲ ਹੁੰਦੀ ਹੈ ਇਹਨਾਂ ਦੇ ਲੈਣਾਂ ਦੀ ਖੁਆਇਸ਼ ਹੈ ਕਿ ਸਾਨੂੰ ਹੋਰ ਮਿਲ ਜਾਵੇ ਕੋਈ ਜਾਨਵਰ ਮਿਲ ਜਾਵੇ ਤੇ ਅੱਲਾਹ ਤਾਲਾ ਦੀ ਰਾਹ ਚ ਦੇ ਦਈਏ ਜਿਹੜੇ ਬੱਚਣ ਬਣਾਇਆ ਉਹਨਾਂ ਬੱਚਿਆਂ ਨੇ ਆ ਕੇ ਅੱਲਾਹ ਕਰੇ ਇਹਨਾਂ ਨੂੰ ਵੀ ਅੱਲਾਹ ਬਾਗ ਇਹਨਾਂ ਨੂੰ ਵੀ ਸ਼ੁਕਰਾ ਸਾਹਿਬ ਤੇ ਇਹ ਵੀ ਕੋਈ ਸ਼ੁਕਰਾ ਸਾਹਿਬ ਉਹ ਗੱਲ ਸੁਣੋ ਕਈ ਲੋਕ ਆਏ ਨੇ ਵੀ ਇਹਨਾਂ ਨੂੰ ਲੁੱਟ ਕੇ ਲੈ ਜਾਵੇ ਸ਼ਹਿਰੀ ਕਹਿੰਦੇ ਨੇ ਵੀ ਲੁੱਟ ਕੇ ਲੈ ਜਾਵੇ ਉਹ ਨਾ ਲਾ ਗੱਲ ਸੁਣਾ ਐ ਸਾਡਾ ਤੁਹਾਡਾ ਭਰਾ ਨਹੀਂ ਐ ਵੀ ਤੁਹਾਡਾ ਭਰਾ ਸਰਾਇ ਕੀ ਹੈ ਸਾਨੂੰ ਸਾਰੇ ਲੋਕ ਦੇ ਖਾ ਤੁਸੀਂ ਵੀ ਇਹੀ ਜ਼ਹਿਨ ਬਣਾ ਕੇ ਆਇਆ ਹੈ ਕਿ ਲੜੀਆਂ ਨੂੰ ਰੋਣਾ ਵੇਖੋ ਦੁੱਧ ਵੇਖੋ ਇਹਨਾਂ ਨੂੰ ਘਰ ਜਿਹੜਾ ਮੱਖਣ ਖਵਾਇਆ ਹੈ ਉਹ ਵੇਖੋ ਤੇ ਸਾਨੂੰ ਇਹਦੇ ਕਮਾਈ ਕਿਹੜੀ ਤੇ ਪੱਠਿਆਂ ਦਾ ਉਹ ਯਾਰ ਆਪ ਕੀ ਖਾਂਗੇ ਇਹਨਾਂ ਨੂੰ ਸਾਡੇ ਖਰਚੇ ਵੇਖੋ ਕਿਰਾਏ ਵੇਖੋ ਸਾਨੂੰ ਇਹਨਾਂ 'ਚ ਕੋਈ ਚੀਜ਼ ਬਚ ਨਹੀਂ ਰਹੀ ਮੇਰੀ ਗੱਲ ਸੁਣ ਅਸੀਂ ਵੀ ਪਾਲਣ ਨੇ ਮੱਖਣ ਤਾਂ ਕਦੀ ਵੀ ਨਹੀਂ ਖਵਾਇਆ ਨਹੀਂ ਖਵਾਇਆ ਕਿਉਂ ਨਹੀਂ ਖਵਾਇਆ ਉਹ ਵੇਚ ਲੈਣੀ ਹੋਣੀ ਹੈ ਲੱਸੀ ਪੀਵਾਈ ਹੈ ਲੱਸੀ ਦੇ ਪਲਦੇ ਨੇ ਕਦੀ ਵੀ ਨਹੀਂ ਪਲਦੇ ਹੈ ਲੱਸੀ ਦੇ ਨਹੀਂ ਪਲਦੇ ਭਾਈ ਜਾਨ ਕਿੰਨੀ ਵਾਰ ਮੱਖਣ ਖਵਾਇਆ ਸਾਰਿਆਂ ਨੇ ਲੱਸੀ ਮੱਖਣ ਬਣਾਇਆ ਸਾਰਿਆਂ ਨੂੰ ਪਤਾ ਹੈ ਜਿੰਨੇ ਖਲੋਤੇ ਕਿੰਨੇ ਖਵਾਇਆ ਮੱਖਣ ਜਿਹੜਾ ਬੰਦਾ ਪੁੱਛਦਾ ਹੈ ਨਾ ਅੱਛਾ ਕਿਹੜੇ ਇਲਾਕੇ ਤੋਂ ਆਇਆ ਅਸੀਂ ਪੂਰੇ ਵਾਲਾ ਜ਼ਿਲ੍ਹਾ ਘੜ ਖਵਾਇਆ ਤੇਲ ਤੋਂ ਇਲਾਵਾ ਕੀ ਦਿੰਦਾ ਹੈ ਸਰੋਂ ਦਾ ਤੇਲ ਸਰੋਂ ਦਾ ਤੇਲ ਦੇ ਲਿਆ ਇਸ ਤੋਂ ਇਲਾਵਾ ਕੀ ਦਿੰਦਾ ਨਾਲ ਤਾਂ ਘਿਓ ਦੇ ਲਿਆ ਵੰਡਾ ਪਾ ਲਿਆ ਖਲ ਪਾ ਲਿਆ ਸਾਰਿਆਂ ਦਾ ਘਰ ਦਾ ਤਾਂ ਨਹੀਂ ਪਾ ਰਹੇ ਦੋ ਸੱਤਰ ਦੀ ਖਰੀਦ ਹੈ ਪੰਦਰਾਂ ਹਜ਼ਾਰ ਖਰਚਾ ਦੋ ਲੱਖ ਪਚਾਸੀ ਹਜ਼ਾਰ ਅੱਛਾ ਆ 85 ਹਜ਼ਾਰ ਦਾ ਸਤਾ ਉਹਨਾਂ ਦੀ ਕੁਰਬਾਨੀ ਹਿੱਸਾ ਨਹੀਂ ਰਲਾਣਾ ਨਾ ਨਹੀਂ ਰਲਾਣਾ ਨਹੀਂ ਨਹੀਂ ਆਪਣੀ ਕੁਰਬਾਨੀ ਦਾ ਸਵਾਲ ਦੇਖੋ ਵੇਚਿਆ ਵੀ ਆ ਰਹੇ ਕਿ ਨਹੀਂ ਅਸੀਂ ਆਏ ਨੇ ਹਫ਼ਤੇ ਦਿਨ ਦੇ ਤੇ ਕਿੰਨੇ ਰਹਿ ਗਏ ਨੇ
ਪਰ ਹੈ ਗਿਆ ਬਾਕੀ 40 ਬੱਚਾ ਤੇ ਉਹ ਬਿਸਮਿਲ੍ਲਾ ਕਰੋ ਬੜੇ ਜਾ ਤੇ ਅੱਲਾ ਮਾਲਕ ਹੈ ਹਲੇ 5 ਦਿਨ ਪਹਿਲੇ ਵੇਚਾਂਗੇ 1 2 ਦਿਨ 4 ਗੇ ਕੇ ਗਾਵੇ ਬੱਚਾ ਖੋਲ ਕੇ ਦੇ ਦੇ ਨਹੀਂ ਭੈਣ ਅਗਰ ਤੁਹਾਡਾ ਇਤਨੇ ਦੀ ਖਰੀਦ ਹੈ ਉਹ ਭਾਈ ਦੇਖੋ 4 ਜਾਨਵਰ ਉਹਨਾਂ ਪਹਿਲੇ ਵੀ ਲੈਣੇ ਹਰ ਸਾਲ ਲੈਂਦੇ ਵੀ ਆ ਨਾ ਅਗਰ ਕੋਈ ਵੇਖ ਕੇ ਹੀ ਲਾਇਆ ਹੋਣਾ ਨਾ ਜੀ ਅਗਰ ਉਹਨਾਂ ਦੀ ਸਮਝ ਆਈ ਕੋਈ 4 ਨਹੀਂ ਨਹੀਂ ਇਹ ਬੱਚਾ ਉਹਨਾਂ ਦੀ ਸਮਝ ਤੇ ਵਜ਼ਨ ਕਿੰਨਾ ਹੋਣਾ ਬੈੜੇ ਦਾ ਜੀ ਬੱਚਾ ਤਾਂ 5 ਬਣਵਾ ਦਾਂ ਤੇ ਨਸਲ ਕਿਹੜੀ ਜੇ ਸਾਈਵਾਲ ਸਾਈਵਾਲ ਹਾਂਜੀ ਕੋਈ 5 ਮਦਨ ਮਾਨ ਤੋੜੀ ਦਾ ਵਜ਼ਨ ਤਾਂ ਸਰ ਜੀ ਤੇ ਸ਼ਰਤ ਲਾ ਲਓ ਅਗਰ 5 ਮਨ ਨਿਕਲਵੇ ਤੇ ਜਿੰਨੇ ਪੈਸੇ ਕਰਨਾ ਹੈ ਕੀ ਕਰਨਾ ਹੈ ਸ਼ਰਤ ਤਾਂ ਲਾਣੀ ਹੈ ਹਿੱਸਾ ਮੇਰਾ ਵੀ ਰੱਖੋ ਨਹੀਂ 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 15000 ਹੈ ਅਗਰ ਬੱਚਾ ਹੋ ਗਿਆ 5 ਮਨ ਤਾਂ ਬੱਚੇ ਦਾ ਲਈ ਸੁ 5 ਲੱਖ ਬੱਚਾ ਨਾ ਹੋਇਆ 5 ਮਨ ਗੋਸ਼ਤ ਤਾਂ ਬੱਚਾ ਫਰ ਗੋਸ਼ਤ ਦੀ ਗੱਲ ਹੈ ਤੋੜੀ ਨਹੀਂ ਪਾਉਣੀ ਵਿੱਚ ਗੋਸ਼ਤ ਦੀ ਗੱਲ ਹੈ ਭਾਈ ਤੋੜੀ ਨਹੀਂ ਪਾਉਣੀ 5 ਮਨ गोश्त निकलेगा 5 मन सर मैं तो हां चलो देखो ये कुर्बानी जेडी ऐसी गोश्त पे जाना है हां मैंने तो खूबसूरत नहीं नहीं शिवराज साहब गल सुनो देखो नहीं है लेकिन तो वीडियो सौदा भी हो रहा है चलिए ये गल सुनो बंदा किराया मंगना है तो सर तुसे गोश्त की गल भाई जान ऐसी इथे आ डंगर ला के उन्होंने आखा भी कोई अंदर एंट्री कोई कुछ नहीं इथे आके बंदे आए उन्होंने जी इस जगह किराया ठेके पे लिया सांदे दा किराया दियो नहीं देना किसी ने भी नहीं मेल कर दो सब किसी ने भी नहीं दे ठीक है 15 तक कॉल दियो अगर ये कोई मसला बनता 15 जंग भी मजाक रात तक खत्म होंगी सौदे पुजे दिन जी रोजी वास्ते आए है ਉਹਨੇ 2,85,000 ਨੂੰ ਪਾਉਂਦਾ 2,00,000 ਤੇ ਕਿੱਥੋਂ ਦੇਵੇ ਕਿੱਥੋਂ ਘਾਟਾ ਕਰੇ ਰਸ਼ ਘਟ ਕਰੇ ਖਰਚਾ ਪੱਠੇ ਦਾ ਤੂੜੀ ਦਾ ਆ ਦਾ ਖਰਚਾ ਸ਼ਿਵਰਾ ਸਾਹਿਬ ਗੱਲ ਤੇ ਬਣ ਗਈ ਹੁਣ ਆਇਆ ਹੁਣ ਵਾੜਾ ਜਿਹੜਾ ਹੈ ਕਿੰਨੇ ਦਾ ਹੋਣਾ ਹੈ ਕਿੰਨਾ ਵਾਦਾ ਦੱਸੋ ਤੁਸੀਂ ਹਾਂ ਬੱਚਾ ਆਪਣੀ ਸਮਝ ਕਿੰਨੇ ਦਾ ਹੋਣਾ ਜਾਂ ਕਿੰਨੇ ਦਾ ਸਮਝ ਦੱਸੋ ਨਾ ਕੋਈ ਬੱਚਾ ਹੋਣਾ ਚਾਹੀਦਾ 2.5 ਦੂਈ ਦਾ 2.5 ਦੂਈ ਦਾ ਹਾਂਜੀ ਕਿੰਨਾ ਵਜ਼ਨ ਹੈ ਦਾ ਪਤਾ ਤੁਹਾਨੂੰ ਇਹ ਬੱਚਾ 4.5 ਮਣ ਹੈ ਇਹਦਾ ਵਜ਼ਨ ਜਿੰਦਾ 511 ਕਿਲੋ ਹੀ ਜਾਂਦਾ ਜ਼ਿੰਦਾ ਦੀ ਗੱਲ ਅਸੀਂ ਨਹੀਂ ਕਰਨੇ ਕਰ ਤੇ ਗੋਸ਼ ਸਾਫ ਇਸ ਤੇ ਗੱਲ ਕਰਦੇ ਉਹਦਾ ਕਿੰਨਾ ਗੋਸ਼ ਤੇ ਉਹ ਵੇਖਦੇ ਸੀ ਦੇਖੀ ਜ਼ਰਾ ਅਸੀਂ ਬਹੁਤ ਅੱਛਾ ਤੁਹਾਡਾ ਵੇਖਿਆ ਹੋਇਆ ਅੱਗੇ ਭਾਈ ਨਹੀਂ ਨਹੀਂ ਆਹ ਵੇਖ ਲੈ ਭਾਈ ਜਾਨ ਹੈ ਜੇ ਬੱਚਾ ਲਈਏ ਨਾ ਵਜ਼ਨ ਦੇ ਹਿਸਾਬ ਨਾਲ ਕੁਰਬਾਨੀ ਨਹੀਂ ਆਓ ਭਾਈ ਜੀ ਕਿਹੜਾ ਬੱਚਾ ਬੱਚਾ ਨਹੀਂ ਮੋਟਾ ਭਾਈ ਥੋੜਾ ਜਿਹਾ ਰਾਹ ਦੇ ਥੋੜਾ ਜਿਹਾ ਰਾਹ ਦੇ ਥੋੜਾ ਜਿਹਾ ਰਾਹ ਭਾਈ ਜੀ ਲੈ ਬੱਚੇ ਨਹੀਂ ਆਪਣੇ ਦੇ ਸਿਪਰਾ ਜੀ ਵੇਖ ਕੇ ਥੋੜਾ ਜਿਹਾ 4.5 ਗੱਲ ਦਸੀ 4.5 ਦਾ ਬੱਚਾ ਜੀ ਸਾਫ ਸੁਥਰਾ ਹਾਂ 4.5 ਮਾਰ 4.5 ਮਾਰ 4.5 ਮਾਰ ਉਹ ਯਾਰ ਵਜ਼ਨ ਹੋ ਜਾਂਦਾ ਕੀ ਕਰਨਾ 5 ਕਿਲੋ ਜਿਹਾ ਤੇਰਾ ਗੋਸ਼ ਚੜਦਾ ਹੈ ਚਾਚਾ ਪੱਕੇ ਪਿੱਛੇ ਹੋ ਜਾਈਏ ਬਲੇ ਨਾ ਬੋਸ 3 ਮਨ ਗੋਸ਼ਾ ਨਿਕਲਦਾ ਨਹੀਂ ਯਾਰ ਤੂੰ ਪੈਸੇ ਲਾ ਲੈ ਜੇ 3 ਮਨੇ ਤਾਂ ਮਾਸ਼ਾ ਅੱਲਾ ਕੁਰਬਾਨੀ ਕਰਦੇ ਬੜਾ ਅਰਸਾ ਹੋ ਗਿਆ ਅੱਲਾ ਅੱਲਾ ਤਾਲਾ ਕਬੂਲ ਕਰੇ 3 ਮਨ ਤੋਂ ਜ਼ਿਆਦਾ ਗੋਸ਼ ਨਹੀਂ ਜੇ ਸਰ ਲਾ ਭਾਈ ਤੂੰ 4 ਮਨ ਤੇ ਸਾਡੀ ਸ਼ਰਤ ਲਾ ਲੈ ਨਹੀਂ ਸ਼ਰਤ ਨਹੀਂ ਲਾ ਸ਼ਰਤ ਨਹੀਂ ਲਾ ਤੇ ਫਿਰ ਫੈਸਲਾ ਕਿੱਦਾਂ ਹੋਣਾ ਨਹੀਂ ਨਹੀਂ ਫੈਸਲਾ ਉਹੀ ਕਰੋ ਇਹ ਦੱਸ 4 ਮਨ ਇਹ ਗੱਲ ਪੁੱਛੇ ਸੁਣ ਇੱਥੇ ਬੈਠ ਨਹੀਂ 1 ਮਿੰਟ ਤੇਰੇ ਵਾਰ ਨਹੀਂ ਸਾਨੂੰ ਨਹੀਂ ਨਹੀਂ ਇਹ ਤਾਂ ਗੱਲ ਨਹੀਂ ਹਾਂ ਸੌਦਾ ਹੈ ਆਪਣੀ ਕਿਸਮਤ ਖੁਸ਼ੀ ਦਾ ਤੁਹਾਡਾ ਕੰਮ ਹੈ ਠੀਕ ਹੈ ਇਹਨੂੰ 4.5 ਮਨ ਕਹਿਆ ਤੇ ਇਹਨੂੰ 4.5 ਮਨ ਕਹਿੰਦੇ ਇਹਨਾਂ ਰਲਾਣ ਦੇ ਇਹ ਪਤਾ ਕਿੰਨੇ ਦਾ ਬੱਚਾ ਹੈ ਇੱਕ ਮਿੰਟ ਠਹਿਰ ਜਾ ਕਿੰਨੇ ਦਾ ਬੱਚਾ ਹੈ 3,90,000 ਦਾ ਹੈ ਜੀ ਇਹ ਕਿੰਨੇ ਦਾ ਦੇਣ ਦੇ ਤੁਸੀਂ ਸਰ 2,00,000 ਦਾ ਦੇ ਠੀਕ ਹੈ 3,90,000 ਦਾ ਜੀ ਸਿਪਰਾ ਸਾਹਿਬ ਮਾਹੌਲ ਖਰਾਬ ਹੋ ਜਾਣਾ ਨਹੀਂ ਹੁੰਦਾ ਨਹੀਂ ਲੜਨਾ ਥੋੜੀ ਅਸੀਂ ਬੋਲਦੇ ਨਹੀਂ ਜਾ ਰਹੇ ਹੈ ਕਿ ਤੇਰੇ ਤੁਸੀਂ ਲੋਕਾਂ ਸਾਡੀ ਹਮਦਰਦੀ ਤੇ ਬੰਦੇ ਨੇ ਸਾਡਾ ਪਤਾ ਕਰ ਰਹੇ ਨੇ ਕੋਈ ਤੰਗੀ ਕੋਈ ਪਰੇਸ਼ਾਨੀ ਸਭ ਖੁਸ਼ੀ ਹੋਈ ਹੈ ਸਿਰਾ ਬੱਚਾ ਤੂੰ ਦੇਂਦਾ ਨਹੀਂ ਵੇਚ ਪਾ ਰਿਹਾ ਸਿਰਫ ਦੱਸਣ ਦਾ ਮਕਸਦ ਮਾਰੇ ਖੁਸ਼ੀ ਦਾ ਸਬਬ ਨਹੀਂ ਬਹਿਸ ਖਤਮ ਹੋ ਗਈ ਮੈਂ ਤੇਰੇ ਕੋ ਬੱਚਾ ਚੋਰੀ ਨਾ ਹੋ ਜਾਏ ਸਾਡਾ ਅੱਲਾ ਖੈਰ ਰੱਖੇ ਸਿਰਾ ਸਾਹਿਬ ਲੱਗ ਹੋਇਆ ਨਾ ਸਾਹਿਬ ਨਹੀਂ ਨਹੀਂ ਉਹ ਸਿਪਰਾ ਸਾਹਿਬ ਅਸੀਂ ਪ੍ਰੋਗਰਾਮ ਕਰਨਾ ਹੈ ਪੈਸੇ ਨਹੀਂ ਦੇਣਾ ਹੈ ਭਾਈ ਨਹੀਂ ਚੋਰੀ ਹੁੰਦਾ ਤੇਰਾ ਪੈਸੇ ਦੇਵੋ ਤਾਂ ਸਾਡੇ ਇਤਰਾਜ਼ ਕੋਈ ਨਹੀਂ ਬਸ ਠੀਕ ਹੋ ਗਿਆ दोबारा जो मिलने ਸਾਹਿਬ ਜੀ ਸਾਹਿਬ
सर जी इतने लड़ाई चल रही थी पहले और यह लाला सब तो ज्यादा रौला पा रहा मैं मखन खुआना बैठे मखन का नहीं पड़ा भाई 2 लाख का दे दिया यार 2 लाख मखन किधर गया वो मखन बेची है कि मैं केड़ा काट लिया ना तुसी तो पहले कह रहे 3 लाख तू काट नहीं देना नहीं यार देने लगे हो माई ने रख लिया सी चलो सिमरा साहब है तो चंगा एक सौदा तो सी कराई तना मेरा सौदा हो गया सर ਤੁਹਾਡਾ ਨਾ ਬਰਕਤ ਬਰਕਤ ਸਾਡੇ ਸੇ ਹੋਈ ਹੈ ਗੱਲ ਪਹਿਲੇ ਸੁਣੋ ਸੁਣੋ ਦੇਖੋ ਕੀ ਬਾਤ ਹੈ ਆਹੋ ਸੁਣੋ ਸੁਣੋ ਦੇਖੋ ਸਿਟੀ 42 ਵਾਲੇ ਨਹੀਂ ਕਰਾਣਾ ਸੀ ਸੌਦਾ ਹੈ ਵੇਖੋ ਵੈਰੀ ਗੁੱਡ ਜਿੰਦਾਬਾਦ ਲਾਲੇ ਅਰੀ ਵੇਖੋ ਪੈਸੇ ਗਿਣ ਲੈਣੇ ਗਿਣ ਰਿਆ ਜੀ ਨਾ ਅਸੀਂ ਭਰਾ ਨਾ ਭਲੇਖਾ ਨਾ ਪਿਓ ਕਿੰਨੇ ਨੇ ਕਿੰਨੇ ਦੇ ਚਾਚਾ 70 ਅਰੇ ਗਿਣਦੇ ਪਹਿਲੇ ਨਹੀਂ ਅਰੇ ਗਿਣਦੇ ਪਹਿਲੇ 65 ਹੋਇਆ 65 ਤੂੰ ਗਿਣਦੀ ਬੁਲਾ ਕੇ ਹੀ ਰਾਸੇ ਮੈਂ 65 ਹੋਇਆ 2 लाख तो है 2 लाख माशाल्लाह मखन मखन आना मां बेटी मखन आ रही है चलो चलिए अगे अगे देखिए ओके सिपरा साहब जी साई साहब बड़ी इतने लोगों के मसाइल भी सुने ने असी सौदा भी कराया लोगों वेड़ा भी लैके दिता एक चीज रह गई जनाब का बकरा मेरा बकरा रह गया 15,000 बकरे जा गए है ना नहीं तू दसो भाई दोंदा की होंदा है चोगा की होंदा है बकरे छोटे ने 15,500 च नहीं होना ओ यार मैं सिरे दस दोंदा ले भी कपड़े खांदा ले भी कपड़े खांदा कल भी तेरे पीछे चढ़या सी ए जाजा तोड़े न तोड़े बकरे न केड़े भाई दे न भाई या तोड़ा बकरा है दोंदा है और आओ ना नेड़े आओ जाजा की हाल है जाजा ठीक हो कितु आयो जिला रहीम यार तुसी ओ तोड़े घर बड़े बात कर ए अपने बकरे ने या कितने दाने ला गया 11 ए नु जरा मुंह इधर करो मेरे ते को बेचया भी है कि नहीं चोगा नहीं बेचा चोगा सी चोगा ए बेचे कोई निकल ना आयो सर होने है होने है होने अपने चोगा है पक्का चोगा है जी कोई दोंदा भी है जी आओ दोंदा क्या किन्ने दा रे की रेट है 70,000 सर 70 है तो लिसा है लिसा है आज भूले ना माफ जिला रहीम यार कितना सफर है तो किदन खुलेगा ना पठेगा तो दूजा दे दो दिन बाद हां चोनी ने तो दिख जाएगा तो रेट थल्ले रहेगा अल्लाह मालिक है वाला अल्लाह ये चला गया सिपरा साहब कितने लेके आए जे 11 दाने थे सिपरा साहब ओ तो बेला देखियो तो चंगे ले ले रखे आओ जी आओ ले ले नहीं बकरे ने साई साहब बकरे देख ले तुसी अपने साई साहब जी सिपरा साहब साई साहब आ जाओ बड़े खूबसूरत जानवर नजर आ रहे हैं बकरे बड़े सोने छोटे बकरा कितने का रखे ए 2 लाख का 2 लाख देना कितने के देना वो जो नसीब की बात गई गाट तो गाट कितना रेट है गाट तो गाट करीबन 1.5 लाख और सर ज्यादा से ज्यादा 2 लाख तो जो बेचे हैं वो कितने के बेचे वो 1.5 लाख के 1.5 लाख का एक बेचे जी सारे मुझे तो ये सारे चार दांत वाले लग रहे हैं चौके लग रहे हैं सारे चौके नहीं धुंधे चौके दिखाए इनमें से इस तरह हाइट का इतना बड़े हाइट का दिखाए ये धुंधा है इधर दिखाए इसके दांत दिखाएं किसको पता चलेगा लोगों को भी दांत हां जी 2 दांत है जी इसके ये दिखाएं इसका कितने दांत पीछे को देखा जी ऐ तो पीछे हो ऐ तो दांत तोड़े हुए थे नहीं ऐ भी तो ऐ भी दांत है ऐ दांत है ओ पक्का दांत है हां जी ओ पक्का दांत है ऐ भी देखो ਇਹ ਵੀ ਦੋਂਦਾ ਅੱਛਾ ਮਾਸ਼ਾਅੱਲਾ ਕੀ ਕਿਸ ਤਰ੍ਹਾਂ ਪਾਲੇ ਨੇ ਮਤਲਬ ਇਹ ਤਾਂ ਦੋਂਦੇ ਨੇ ਲੇਕਿਨ ਮਾਸ਼ਾਅੱਲਾ ਬੜਾ ਪੱਲੇ ਹੋਏ ਹਾਂਜੀ ਗੰਦਮ ਖਿਲਾਏ ਨੇ ਹਾਂ ਗੰਦਮ ਗੰਦਮ ਖਿਲਾਉਂਦੇ ਰਹੇ ਕਿੰਨੀ ਦੇਰ ਰੱਖੇ ਨੇ ਜੀ ਕੋਲ ਹੋਰ ਕੇ ਪੱਠੇ ਪੁੱਠੇ ਸਾਰਾ ਸਭ ਕੁਝ ਤੇ ਕਿੰਨੀ ਦੇਰ ਰੱਖੇ ਨੇ ਪਾਲਦੇ ਜੀ ਜਣੇ 1 ਸਾਲ ਦਾ ਹੋ ਗਿਆ 1 ਸਾਲ ਦਾ ਜੀ ਸੋਹਣੇ ਨੇ ਮਾਸ਼ਾਅੱਲਾ ਸਾਈ ਸਾਹਿਬ ਬਣਵਾਓ ਸੌਦਾ ਵੇ ਮੇਰਾ ਇੱਥੇ ਸਰ ਜੀ ਤੁਸੀਂ ਪਸੰਦ ਕਰੋ ਨਾ ਬੱਕਰਾ ਆ ਗਿਆ ਪਸੰਦ ਆ ਦੋਂਦਾ ਆ ਗਿਆ ਪਸੰਦ ਇਹ ਸਰ ਜੀ ਕੀ ਕਿੰਨਾ ਸਰ ਜੀ 1,80,000 ਨੇ ਭਾਈ ਕਿੰਨਾ ਬਣਿਆ ਜਾ ਸਿਫਰਾ ਸਾਹਿਬ ਇਹ ਮੈਨੂੰ ਲੱਗਦਾ ਪ੍ਰੋਡਿਊਸਰ ਆ 2 ਲੱਖ ਵਿੱਚ ਪਾ ਲਈਏ ਸਾਡੇ ਕੋਲ 15,500 ਉਹਦਾ ਹੈ ਕੋਈ ਬੱਕਰਾ 15,500 ਦਾ ਇੱਥੇ ਕੋਈ ਨਹੀਂ ਹੈ ਕੋ ਕਿਥੋਂ ਤੋਂ ਸੇ ਤੋਂ ਕਾਲ ਦਿਓ ਜਾ ਕੇ ਉਸੇ ਤੋਂ ਆ ਬੁਲਾ ਕੇ ਲੈ ਆ ਤੇ ਉਹ ਹੈ ਕੋਈ ਉਹ ਹੁੰਦਾ ਬੱਚਾ ਹੈ ਬਸ ਨਹੀਂ ਤੇ ਕੁਰਬਾਨੀ ਤੇ ਨਹੀਂ ਉਹ ਤਾਂ ਪਾਲਾ ਸੋ ਤੇ ਇਹ ਵੀ ਦਿਓਗੇ ਜਿਹੜਾ ਕਜਲਾ 15,500 ਦਾ ਬੱਚਾ 15,500 ਦਾ ਨਹੀਂ ਨਹੀਂ ਬੱਚਾ ਹਾਂ ਬੱਚੇ ਮਿਲ ਜਾਣੇ ਇਹ ਪਚਾਉਣ 50,000 ਕੰਮ ਖਰੀਦਾ ਹੈ ਕਬ ਖਰੀਦਾ ਹੈ
ਸਾਲ ਪਹਿਲੇ ਖਰੀਦਾ ਜੀ ਤੇ ਹੁਣ ਕਿੰਨੇ ਦਾ ਰੇਟ ਦੱਸ ਦਿਓ ਹੁਣ ਤੇ ਬਸ ਐ ਦਾ ਬਸ 1.5 ਲੱਖ ਆ 1.5 ਲੱਖ ਹਾਂ ਸਿਬਰਾ ਸਾਹਿਬ ਤੁਹਾਡੀ ਗੱਲ ਨਹੀਂ ਬਣਨੀ ਤੁਸੀਂ ਐਸਾ ਤੁਸੀਂ ਕੁਰਬਾਨੀ ਨਾ ਐਸਾ ਪੋਸਟਪੋਨ ਕਰ ਲਓ ਆਪਣੀ ਨਹੀਂ ਕਿਉਂ ਕਰਨੇ ਸੁਨਤ ਇਬਰਾਹੀਮੀ ਦੀ ਅਦਾਇਗੀ ਕਰਨੀ ਹੈ ਅਦਾਇਗੀ ਕਰਨੀ ਗੱਲ ਵੀ ਤੇ ਕੋਈ ਧਿਆਨ ਵੀ ਤੇ ਕਰੋ ਨਾ ਤੁਹਾਡਾ ਪ੍ਰੋਡਿਊਸਰ 2 ਲੱਖ ਦਾ ਬਜਟ ਲੈ ਕੇ ਚੱਲ ਰਿਹਾ ਤੁਸੀਂ 15.5 ਦਾ ਰੱਖਿਆ ਯਾਰ ਆਪਣੇ ਆਪਣੇ ਇਸਤਾਦ ਕਿਉਂ ਜਾਜੋ ਹੈ ਸਹੀ ਹੈ ਹੁਣ ਮੈਂ ਉਹ ਆਦਾ ਮੇਰੇ ਕੋਲ 2 ਲੱਖ ਹੈ ਮੈਂ ਕਿਹਾ ਠੀਕ ਹੈ ਮੈਂ ਕਿਹਾ ਮੇਰੇ ਕੋਲ 15,500 ਹੈ ਉਹ ਆਦਾ ਠੀਕ ਹੈ ਸਹੀ ਹੈ ਕਦਰ ਦੀ ਗੱਲ ਹੈ ਬਿਲਕੁਲ ਹਾਂਜੀ ਕਿੱਥੋਂ ਮਿਲੇਗਾ ਕੋਈ ਦੱਸੋ ਨਾ ਮੰਡੀ ਜੀ ਮੈਂ ਲੱਕੜ ਦਾ ਬਣਾ ਲਈ ਵੇਖੀ ਨੇ ਸਾਰੇ ਟੇਡੇ ਮੇਡੇ ਪੈ ਨੇ ਨਹੀਂ ਲੱਕੜ ਦਾ ਬਣਵਾ ਦਈਏ ਉਸਤਾਦ ਉਹ ਵੀ ਲੱਖ ਲੱਖ ਮੰਗਦੇ ਹੈ ਲੱਕੜ ਦਾ ਬਣਵਾ ਦਈਏ ਲੱਕੜ ਦਾ ਬਣਾ ਲੈ ਸਿਪਰਾ ਸਾਹਿਬ ਬਣਦਾ ਲੱਕੜ ਦਾ ਹੀ ਹੈ ਜਿਹਨੇ ਤੁਸੀਂ ਬਜਟ ਰੱਖਿਆ ਹੈ ਜਿਹਨੇ ਮਿਲਦੇ ਤੋਂ ਸੁਭੇਦ ਬਣਨਾ ਚਾਹੀਦਾ ਹੈ ਲੋ ਸਾਈ ਸਾਹਿਬ ਭਾਈ ਉਹਨੂੰ ਸਾਰਾ ਪਤਾ ਹੈ ਕਿਹਨੂੰ ਤੁਹਾਨੂੰ ਕੋਈ ਨਹੀਂ ਪਤਾ ਕਿੱਥੇ ਪਤਾ ਹੈ ਸਿਪਰਾ ਸਾਹਿਬ ਤੁਸੀਂ ਕੰਮ ਪਾਲੇ ਤੁਸੀਂ ਨੇ ਸਾਨੂੰ ਕਿ ਸਿਪਰਾ ਸਾਹਿਬ ਛੱਡੋ ਫਿਰ ਵੀ ਪਤਾ ਹੈ ਤੁਹਾਨੂੰ ਅੰਦਾਜ਼ ਅਸੀਂ ਲਾ ਦਿੱਤਾ ਬੱਚਾ 50,000 ਕੇ ਲੈ ਦੇ ਸਿਪਰਾ ਸਾਹਿਬ ਚੱਜਾ ਦੇਣਾ ਸਾਲ ਪਾਲਦੇ ਆ ਕੱਲ ਤੁਹਾਡਾ ਤੁਹਾਡਾ ਬੱਕਰਾ ਕੱਲ ਲਵਾਂਗੇ ਤੇ ਹੁਣ ਇੱਕ ਬ੍ਰੇਕ ਲੈਂਦੇ ਆ ਤੇ ਬ੍ਰੇਕ ਤੋਂ ਬਾਅਦ ਦੁਬਾਰਾ ਫਿਰ ਚਲੋ ਆ वेलकम बैक जी सिप्रा साहब जी साई साहब बकरे भी यहाँ पे बिक रहे थे वेड़े भी जो हैं वो भी बिक रहे हैं लेकिन यहाँ पे कट्टा गोश्त फिर कट्टे दा ही खावना गोश्त कट्टे दा ही खाना लाना ते मेरा ख्याल है कोई पाता हो रहा है हाँ अस्सलाम वालेकुम भाई अस्सलाम वालेकुम वालेकुम सलाम भाई ले लिया जे के खाली रेट कर रहे हैं नहीं तुसी लेना है जे के लेना है पसंद आया पसंद है ਕੱਟੇ ਦੀ ਖਸੀਅਤ ਅਸੀਂ ਤਾਂ ਹਮੇਸ਼ਾ ਬਚਪਨ ਤੋਂ ਵੱਡਿਆਂ ਤੋਂ ਸੁਣਦੇ ਆ ਕਿ ਗੋਸ਼ਤ ਕੱਟੇ ਦਾ ਹੀ ਖਾਣਾ ਲਾਉਂਦੇ ਬਾਕੀ ਆਹ ਗੱਲ ਠੀਕ ਹੈਗੀ ਆਹ ਗੱਲ ਠੀਕ ਹੈ ਠੀਕ ਹੈ ਤੁਸੀਂ ਕੀ ਵੇਖਿਆ ਦੇ ਕੀ ਪਸੰਦ ਆਇਆ ਸਾਨੂੰ ਮਾਸ਼ਾ ਡੰਗਰ ਪਸੰਦ ਆ ਗਿਆ ਸੀ ਲੈ ਲਿਆ ਲੈ ਰਹੇ ਆ ਕੀ ਰੇਟ ਕੀ ਹੈ ਜੀ ਕਿੰਨਾ ਮੰਗਦੇ ਪਏ ਅਸੀਂ 3.5 ਲੱਖ 3.5 ਲੱਖ ਅੱਛਾ ਨਾ ਕਰ ਭਾਈ ਕਿੰਨਾ ਕਹਿ ਰਹੇ ਨੇ ਫੈਸ਼ਨ ਕਲੋਜ਼ਰ ਭਾਈ ਕਹਿ ਰਹੇ ਨੇ 2 ਵੀ ਠੀਕ ਨਹੀਂ ਰੇਟ ਲਾ ਠੀਕ ਹੁੰਦਾ ਤੇ ਆਪਾਂ ਨਿਕਾਲ ਕਰਨਾ ਹੀ ਨਹੀਂ ਸੀ ਕਿੱਥੋਂ ਆਏ ਹੋ ਗੱਲ ਕਰ ਰਹੇ ਭਾਈ ਜਾਨ ਨੇੜੇ ਆਓ ਇਹ ਜਿਹੜੀ ਅਸੀਂ ਨਹੀਂ ਗੱਲ ਕਰ ਰਹੇ ਰਾਜ ਕੀ ਪਸੰਦ ਆਇਆ ਭਾਈ ਜਾਨ ਮੈਂ ਕੁਰਬਾਨੀ ਵਾਸਤੇ ਲੈਣਾ ਪਸੰਦ ਕੀਤਾ ਜਿਹਨੇ ਸਾਡੀ ਰੇਂਜ ਸੀ ਅਸੀਂ ਉਹਨੇ ਪੈਸੇ ਲਾ ਛੜੇ ਨੇ ਤੇ ਉਹ ਕਹਿ ਰਿਹਾ ਕਿ ਅਸੀਂ 2.5 ਤੱਕ ਦੇ ਦੇਣਾ ਤੁਹਾਡੇ ਰੇਂਜ ਦੇ ਹਿਸਾਬ ਨਾਲ ਪੈਸੇ ਲਾਏ ਜੇ ਕਿ ਜਾਨਵਰ ਦੇ ਹਿਸਾਬ ਨਾਲ ਲਾਏ ਜੇ ਨਹੀਂ ਜਾਨਵਰ ਠੀਕ ਹੈਗਾ ਇਹਦੇ ਮੁਤਾਬਕ ਪੈਸੇ ਲਾਏ ਨੇ ਅਸੀਂ ਤੇ ਕੀ ਆਂਦਾ ਵਪਾਰੀ ਉਹਨੂੰ ਕਹਿ ਰਿਹਾ ਕਿ ਅਸੀਂ 2.5 ਦਾ ਦੇਣਾ ਤੇ ਨਹੀਂ ਬਣੀ ਗੱਲ ਇਹ ਤੱਕ ਸਭ ਤੋਂ ਪਹਿਲਾਂ ਹਾਂ ਤੇ ਗੱਲ ਬਾਤ ਚੱਲ ਹੀ ਰਹੀ ਹੈ ਚੱਲ ਹੀ ਰਹੀ ਕਿੱਥੇ ਤੱਕ ਪਹੁੰਚਿਆ ਰੇ ਦੇਖੋ ਕੀ ਕਹਿੰਦੇ ਨੇ ਜਾਜੋ ਕੀ ਵੇਖਣ ਆਉਂਦਾ ਹੈ ਆਮ ਲੋਕਾਂ ਦੱਸੋ ਨਾ ਕਿ ਇੱਕ ਜਾਨਵਰ ਲੈਣ ਆਣ ਕੇ ਵਪਾਰੀ ਆ ਉਮਰ ਘੱਟ ਹੋਈ ਫਿਰ ਕੁਰਬਾਨੀ ਨਹੀਂ ਲਾ ਸਾਨੂੰ 4-5 ਦਿਨ ਹੋ ਗਏ ਕਿੰਨੇ ਜਾਨਵਰ ਚੰਨ ਚੜਨ ਤੋਂ 2 ਦਿਨ ਪਹਿਲਾਂ ਆਏ ਆ ਕਿੰਨੇ ਜਾਨਵਰ ਆਉਂਦੇ ਸੀ ਅਸੀਂ ਲੈ ਕੇ ਆਇਆ ਤਾਂ 18 ਜਾਨਵਰ 18 ਕਿੰਨੇ ਵੇਗੇ ਨੇ ਸਾਡੇ ਕੋਲ ਵੇਗੇ ਨੇ 8-9 ਵੇਗੇ ਨੇ ਤੇ ਸਾਰੇ ਕੱਟੇ ਹੋਏ ਆਉਂਦੇ ਸੀ ਕਿ ਬੱਚੇ ਵੀ ਆਉਂਦੇ ਨਹੀਂ ਬੱਚੇ ਆਉਂਦੇ ਸੀ 2 ਕੱਟੇ ਆਉਂਦੇ ਨੇ ਤੇ ਇੱਕ ਕੱਟਾ ਵਿਕਿਆ ਦੂਸਰਾ ਕੱਟਾ ਉਹ ਖੜਾ ਸਾਹਮਣੇ ਤੇ ਵੇਚੋ ਨਾ ਤੇ ਇੱਕ ਰਹਿ ਜਾਏਗਾ ਵੇਚਾਂਗੇ ਇਨਸ਼ਾਅੱਲਾ ਜਦੋਂ ਸਾਡਾ ਨਸੀਬ ਦੇ ਪੈਸੇ ਮਿਲਣਗੇ ਤੇ ਜੇ ਨਸੀਬ ਤੋਂ ਪੈਸੇ ਤੇਜ਼ ਹੋਏ ਫਿਰ ਵੀ ਸਾਡਾ ਨਸੀਬ ਫਿਰ ਵੀ ਨਸੀਬ ਨਹੀਂ ਤੇ ਲਾ ਦੇ ਘਰ ਚ ਹੀ ਹੈ ਨਹੀਂ ਤੇ ਵਾਪਸ ਖੜਨਾ ਕਿ ਨਹੀਂ ਖੜਨਾ ਜੇ ਨਾ ਇੰਨੇ ਪੈਸੇ ਲੱਭੇ ਤੇ ਨਹੀਂ ਵਾਪਸ ਨਹੀਂ ਖੜਨਾ ਇਨਸ਼ਾਅੱਲਾ ਉਹਦਾ ਸਹੀ ਨਾ ਵੇਚ ਕੇ ਜਾਣਾ ਨਾਪ ਕੇ ਤਾਂ ਖਲੋ ਹੋਏ ਨਹੀਂ ਦੇ ਲੋ ਸਰਕਾਰ ਉਹਦਾ ਜੀ ਇਨਸ਼ਾਅੱਲਾ ਵੇਚ ਕੇ ਜਾਣਾ ਤੇ ਅੱਜ ਹੀ ਵੇਚ ਦਿਓ ਹੁਣ ਅਸੀਂ ਤੁਹਾਡੇ ਕੋਲ ਆਏ ਹਾਂ ਨਾਲ ਤੁਹਾਡੇ ਕੋਲ ਗਾਹਕ ਵੀ ਆਏ ਨੇ ਸਹੀ ਰੇਟ ਲਾ ਦਿੱਤਾ ਸਹੀ ਰੇਟ ਉਹ ਕਹਿ ਰਹੇ ਸਹੀ ਰੇਟ ਲਾ ਦਿੱਤਾ ਮੈਨੂੰ ਰੇਟ ਜੇ ਇਸ ਤੋਂ ਉੱਤੇ ਆ ਰਿਹਾ ਕਿੰਨਾ ਆਇਆ ਰੇ ਕਿੰਨਾ ਮੈਂ ਗੱਲ ਕਰਨੀ ਨਹੀਂ ਇੱਕ ਬੰਦੇ ਦੇ ਸਾਹਮਣੇ ਨਹੀਂ ਕਰਨੀ ਤੇ ਆਵਾਮ ਦੇ ਸਾਹਮਣੇ ਤੇ ਕਰ ਹੀ ਨਹੀਂ ਸਕਦਾ ਮੀਡੀਆ ਤੇ ਕਿਉਂ ਕਿ ਇਹਨੇ ਦਾਰ ਮੁਕੱਦਰ ਦੀ ਗੱਲ ਹੈ ਉਹਨਾਂ ਦੀ ਜਾਂ
लेकिन जो मैं नोट किया तीन दिन जाके मंडिया बड़ा जो जानवर है रेट ज्यादा है बकरे का भी रेट तेज है पिछले साल की निस्बत लेकिन बड़े जानवर का रेट दूसरी कामयाबी दूसरी कामयाबी जी सिपरा साहब आई थी बुजुर्गो जरा मैं इधर आऊं बहुत मुबारक हो अल्लाह ताला कबूल फरमाए सिपरा साहब कमीशन तो नहीं लेनी बेच कमीशन तो नहीं लेनी कमीशन तो नहीं लेनी नहीं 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 कमा के दुआ में देन सानू इंशाल्लाह प्यारे लगे मेरी उम्र मैं भी लगते मैं सही गल मैं एक चाली भी लगे सिर्फ इन्होंने आवाज मारी आम उम्र सें मैं आखिर चल लै जाओ मुंडा नहीं देंदा मैं आखिर इंदी भी दारी मेरी भी दारी कदे याद करेगा इमानदारी की गल एक तुसी आके दुटे आए जी मैं मोहब्बत चलो इन्होंने नाम हो गया तेरी बनती नहीं गल चाचे नाल पुछ लेने चाचा जी मैं इन्होंने मैं बजट दिता है कि 15,500 का बकरा लेना चंगा तो तुम दसो मुंडे लभ जाएगा बकरा 15,500 का लभ जाएगा कितों इतों मंडी चो लाभते ले चलिए फिर बुजुर्गां ने कही कोशिश करने लागे चलने वेलकम बैक जी सिपरा साहब तुसी तो बकरा लेना कि नहीं लेना लेकिन बड़े सोहने बकरे ने इत्थे मैं लेना क्यों नहीं लेना ना लेने वाली केड़ी गल है उन्होंने कही था तुम्हें पता हमेशा अच्छी गल करते ने उन्होंने बड़ी अच्छी उम्मीद दवाई है तेन इंशाल्लाह लभेगा इंशाल्लाह तो लभेगा लेकिन लभेगा ईद तो बाद पूरा साल पता नहीं खवाया की नहीं खवाया दो सी मांग रहे मैं एक 30 लाख एक 20 लाख ਨੂੰ ਤਿਆਰ ਇੱਕ 30 ਵੀ ਲਾਖ ਨੂੰ ਤਿਆਰ ਤੁਸੀਂ ਆਪਣੀ ਸਿਹਤ ਦਾ ਹਿਸਾਬ ਲਾ ਲਓ ਪੂਰਾ ਸਾਲ ਖਾਦਾ ਹੈ ਤੇ ਦੇਖ ਲਓ ਤੁਸੀਂ ਅੱਜ ਖਾਂਦੇ ਤੇ ਫਿਰ ਤੇ ਵਿਸ਼ਵਾਸ ਤੇ ਕਹਿ ਰਹੇ ਕਿ ਕਿਹੜਾ ਘੱਟ ਗਿਆ ਵੇਖੋ ਤੁਸੀਂ ਮੈਂ 4 ਲੈਣ ਨੂੰ ਤਿਆਰ ਆ ਇੱਕ 30 ਦੇ ਹਿਸਾਬ ਨਹੀਂ ਨਹੀਂ ਆ ਇੱਕ 30 ਦੇ ਹਿਸਾਬ ਨਾਲ ਦੇ ਦੇ ਇੱਕ 40 ਦੇ ਹਿਸਾਬ ਨਾਲ ਦੇ ਦੇ ਹੋਰ ਦੱਸੇ ਹੈਲੋ ਵੇਖੋ ਆਂਦੇ ਸਿਰ ਤੇ ਉੱਠ ਤੇ ਥੋੜਾ ਹਿੰਮਤ ਕਰ ਕੇ ਉੱਠ ਤੂੰ ਵੀ ਕਾਂਡ ਕਰਕੇ ਬੈਠਾ ਹੈ ਯਾਰ ਕਿੰਨੇ ਪੈਸੇ ਮੰਗੇ ਨੇ ਹਾਂ ਔਰ ਕਿੰਨੇ ਪੈਸੇ ਮੰਗੇ ਨੇ ਕਿੰਨੇ ਪੈਸੇ ਮੰਗ ਰਹੇ ਹਲੋ ਓਏ ਤੇਰੇ ਕੋ ਬੋਲੇ ਨਹੀਂ ਜਾਂਦਾ ਹਾਂ ਹਾਂ ਇਸ ਭਾਈ ਸੇ ਮੰਗੇ ਹੈ ਟੋਟਲ 4 ਵਾਲਾ ਦੱਸ ਦੇ ये तो आपको ज्यादा पता होगा दरमियान वाली गल है बेचने वाली बात कितने बकरे ले गए हम 60 बकरे ले गए तो कितने बिक गए ये खाली हो गया तकरीबन रह गए हैं नहीं इस तरह कितने ले गए हां ढाई रहे नहीं मुख्तलिफ है कोई 2 का बेचा कोई 3 का बेचा कोई 4 का फाइनल रेट कितना है ना फाइनल 10 इनका फाइनल एक को गल करनी पूरे करोड़ों लोगों ने सुननी है
इसका फाइनल 2 लाख रुपए, जिससे एक पैसा भी कम। ये बकरे हमने लिए अभी जैसे आए हैं, पीछे छोड़ के आए हैं। अच्छा, पीछे छोड़ के आए हैं। अभी ये जब चलो देने वाली बात ठीक नहीं है। नहीं, चारों दा बड़ा ठीक नहीं, 1.5 लाख बड़ा मुनासिब है मेरे साथ। चार कट्ठे बेचने सोच लिया, चारों जाने ने चारों नहीं सोच लिया। जय सुमुल मान, नहीं भाई आज ना, आज ना कस्टमर आया था, आज कोई कस्टमर आया था? हां कस्टमर लगे हैं इसका। ढूंढा के चौके ये चार चौके है जी, उन्हें एकदम माशाल्लाह पले हुआ चौके, सारे चौके वो 6 दांत है वो सारे चौके छिगे होने हैं सारे, चारों तो सारे इंजन। सिपरा साहब आज का सारा प्रोग्राम जेड़ा वो बड़ा कामयाब है। इंशाल्लाह फिर हाजिर होवांगे। ऐसे तरह किसी अगली मंडी रब रखा।